गुजरात पंजाब बहुत ही मर्दुम खेज़ खिता है वहाँ बड़े बड़े कलमकार पैदा हुए हैं नावल निकार पैदा हुए हैं शायर भी पैदा हुए हैं और वहाँ पंजाबी का एक बहुत बड़ा नाम है पीर फजल गुजराती फजल हो रहा बदल दिता है पंजाबी द रंग या इलाही दौरे हाजिर दे गजल खाना दी खैर सन उन्नीस सौ इकहत्तर में जो साना हुआ था उसका बहुत से लोगों पर भी शदीद असर हुआ था और वो इस दुनिया से रुखसत हो गए पीर साहब का इंतकाल भी उन्हीं दिनों हुआ तो मैंने पीर साहब के बारे में चंद शेर लिखे हैं और मुझे बड़ी ये मेरी खुश नसीबी है कि मुझे पीर साहब को देखने का मौका मिला उनकी सोहबत मयसर आई ਚੇਤੇ ਆਉਂਦਾ ਤੇਰੀ ਗਜ਼ਲ ਦਾ ਮਸਤ ਮੁਅੱਤਰ ਮੌਸਮ ਚੇਤੇ ਆਉਂਦਾ ਤੇਰੀ ਗਜ਼ਲ ਦਾ ਮਸਤ ਮੁਅੱਤਰ ਮੌਸਮ ਤੇਰੇ ਬਾਜੋਂ ਦਿਲ ਵਿੱਚ ਹੁਸੜ ਮਹਿਫਿਲ ਤੇ ਵਿੱਚ ਗੁੰਮਾ ਤੇਰੇ ਬਾਜੋਂ ਦਿਲ ਵਿੱਚ ਹੁਸੜ ਮਹਿਫਿਲ ਦੇ ਵਿੱਚ ਗੁੰਮਾ ਤੇਰੇ ਤਰਜ਼ ਸੁਹਣ ਵਿੱਚ ਰੱਬ ਨੇ ਤੇਰੀ ਤਰਜ਼ ਸੁਹਣ ਵਿੱਚ ਰੱਬ ਨੇ ਉਹ ਤਾਸੀਰਾਂ ਪਾਈਆਂ ਤੇਰੇ ਮਿੱਠੇ ਸ਼ੇਰ ਜੇ ਸੁਣ ਲਏ ਮਿੱਠਾ ਹੋ ਜਾਏ ਤੁਮਾਂ ਤੇਰੇ ਮਿੱਠੇ ਸ਼ੇਰ ਜੇ ਸੁਣ ਲੇ ਮਿੱਠਾ ਹੋ ਜਾਏ ਤੁਮਾਂ ਜਿਸ ਪਰ ਮੈਨੂੰ ਤੂੰ ਹੀ ਕਬਾਇਰੀ ਜਿਸ ਪਰ ਮੈਨੂੰ ਤੂੰ ਇੱਕ ਵਾਰ ਹੀ ਸ਼ੇਰ ਇਨਾਇਤ ਕੀਤੇ ਕੀਤੇ ਜਿਸ ਪਰ ਮੈਨੂੰ ਤੂੰ ਇੱਕ ਵਾਰ ਹੀ ਸ਼ੇਰ ਇਨਾਇਤ ਕੀਤੇ ਅੱਜ ਉਸ ਵਰਕੇ ਨੂੰ ਮੈਂ ਪੀੜਾ ਸੋ ਸੋ ਵਾਰੀ ਚੁੰਮਾ ਕਹਿੰਦੀ ਖਲਕਤ ਦੇ ਵਿੱਚ ਹੁੰਦੇ ਰਹਿਣੇ ਖੁਲਕ ਤੇਰੇ ਦੇ ਚਰਚੇ ਰਹਿੰਦੀ ਦੁਨੀਆ ਤੋੜੀ ਰਹਿਸਣ ਸ਼ੇਰ ਤੇਰੇ ਦੀਆਂ ਤੁਮਾ ਅੱਜ ਤੇ ਤੇਰੀ ਸਿੱਖ ਦੀਆਂ ਮੇਰੇ ਦਿਲ ਵਿੱਚ ਰਹਿਣ ਪਹਿਣ ਤਰਾਟਾ ਅੱਜ ਤੇ ਤੇਰੀ ਸਿੱਖ ਦੀਆਂ ਮੇਰੇ ਦਿਲ ਵਿੱਚ ਪਹਿਣ ਤਰਾਟਾ ਅੱਜ ਰਾਤੀ ਨਹੀਂ ਸੁਣੀਆਂ ਕਿਧਰੇ ਫਜ਼ਲ ਦੀਆਂ ਕਰਲਾਟਾ ਫੇਰ ਸ਼ੁਰੂ ਤੋਂ ਚੇਤੇ ਆਉਂਦਾ ਤੇਰੀ ਗਜ਼ਲ ਦਾ ਮਸਤ ਮੁਅੱਤਰ ਮੌਸਮ ਤੇਰੇ ਬਾਜੋਂ ਦਿਲ ਵਿੱਚ ਹੁਸੜ ਮਹਿਫਿਲ ਦੇ ਵਿੱਚ ਗੁੰਮਾ ਤੇਰੀ ਤਰਜ਼ ਸੁਖਨ ਵਿੱਚ ਰੱਬ ਨੇ ਉਹ ਤਾਸੀਰਾਂ ਪਾਈਆਂ ਤੇਰੇ ਮਿੱਠੜੇ ਸ਼ੇਰ ਜੇ ਸੁਣ ਲੈ ਮਿੱਠਾ ਹੋ ਜਾਏ ਤੁਮਾ ਤੇਰੇ ਮਿੱਠੜੇ ਸ਼ੇਰ ਜੇ ਸੁਣ ਲੈ ਮਿੱਠਾ ਹੋ ਜਾਏ ਤੁਮਾਂ ਜਿਸ ਪਰ ਮੈਨੂੰ ਤੂੰ ਇੱਕ ਵਾਰੀ ਸ਼ੇਰ ਇਨਾਇਤ ਕੀਤੇ ਜਿਸ ਪਰ ਮੈਨੂੰ ਤੂੰ ਇੱਕ ਵਾਰੀ ਸ਼ੇਰ ਇਨਾਇਤ ਕੀਤੇ ਅੱਜ ਉਸ ਵਰਕੇ ਨੂੰ ਮੈਂ ਪੀੜਾ ਸੌ ਸੌ ਵਾਰੀ ਚੁੰਮਾ ਖਲਕਤ ਦੇ ਵਿੱਚ ਹੁੰਦੇ ਰਹਿਣੇ ਖੁਲਕ ਤੇਰੇ ਦੇ ਚਰਚੇ ਰਹੰਦੀ ਦੁਨੀਆ ਤੋੜੀ ਰਹਿਸਣ ਸ਼ੇਰ ਤੇਰੇ ਦੀਆਂ ਤੁਮਾਂ ਰਹੰਦੀ ਦੁਨੀਆ ਤੋੜੀ ਰਹਿਸਣ ਸ਼ੇਰ ਤੇਰੇ ਦੀਆਂ ਤੁਮਾਂ ਅੱਜ ਤੇ ਤੇਰੀ ਸਿੱਖ ਦੀਆਂ ਮੇਰੇ ਦਿਲ ਵਿੱਚ ਪਹਿਣ ਤਰਾਟਾਂ ਅੱਜ ਤੇ ਤੇਰੀ ਸਿੱਖ ਦੀਆਂ ਮੇਰੇ ਦਿਲ ਵਿੱਚ ਪਹਿਣ ਤਰਾਟਾਂ ਅੱਜ ਰਾਤੀ ਨਹੀਂ ਸੁਣੀਆਂ ਕਿਧਰੇ ਫਜ਼ਲ ਦੀਆਂ ਕਰ ਲਾਟਾ